का खालसा वाहिगुरु जी की फतेह। इस वीडियो राही मैं पंजाब दे लोकां दा एक दर्द एक समस्या तुहाडे नाल सांझी करन जा रहा। कदे समा हुंदा सी कि पंजाब दे लोक ठग लाड़ियां हत्थों दुखी हुंदे सी, जिहड़े विदेशां विच वसदे लोक सीगे इधर आके पंजाब दीआं लड़कियां नाल विआह करवाउंदे सी विदेश दा लालच दे के, ते साडे विदेश जाण दे लालच विच फसे लोक आपदीआं धीआं दा विआह कर दिंदे सी। उमर वी नहीं सी वेखदे वी लड़की दी उमर किन्नी आ, बाहरों आए मुंडे दी उमर किन्नी आ। वो तो बाद विदेशों में जाके लाड़े बह जाते उन्होंने पहला भी दो दो तीन तीन विआह होए होंगे उधर होर विआह करवा लेंगे। तो इधर जिन्होंने आनंद कार्ज होए होंगे वो कुड़ियां इधर ही तड़फदियां रहिंदियां सी। बहुत बड़ी समस्या रही पंजाब अंदर। उस तो बाद हुण नवीं समस्या आई जदों दा आइलट्स करके बच्चे बाहर जाण लगे आ। उस तो बाद हुण जिहड़ा चर्चा का विषय बनया होया भी आइलट्स करदियां ने कुड़ियां जिन्हां जिहड़ियां आर्थिक तौर पर कमजोर ने उन्हां दीआं फीसां लड़के वाले भरदे ने, लड़के वाले नाल कमेंटमेंट हुंदी आ, विआह हुंदा, विआह तो बाद इसे लालच विच विआह हुंदा लड़के वाले भी साडे मुंडे नूं इह कुड़ी बाहर लै जूगी ते साडे मुंडे ने खर्चा मुंडे वाले खर्चा करदे आ 20 22 25 लख जिन्ना भी बाहर जाण ते खर्चा हुंदा। उस तों बाद काफ़ी केसां विच इह सामने आ रहा कि आइलट्स करके जिहड़ियां लड़कियां बाहर जांदियां ने जिन्हां ने विआह करवाए आ जिन्हां दा सारा खर्चा लड़के वाले ने कीता उहदे सहुरे परिवार ने कीता ते बाहर जाके उह कुड़ियां मुकर जांदियां, सहुरे परिवार नाल राबता नहीं रखदियां, आपदे हसबैंड नाल मिसबिहेव करदियां ने। उस तों बाद उह किसे उत्थे होर विआह करवा लैंदियां ने ते जां इग्नोर करना शुरू कर दिंदियां ने अपने सहुरा परिवार नूं, ते जिहदे करके डिप्रैशन विच चले जांदे आ, परिवार कलेश पैंदे आ, अदालतां च पुलिस थाणियां विच धक्के खांदे आ, ते लड़के वाला परिवार उजड़ जांदा, लड़का भी दहाजू बन जाता, बहुत सारिया समस्यावान आदियां ने। आ थोड़े दिन होए बरनाले जिले के पिंड की घटना, एक लवप्रीत सिद्धू नाँ का मुंडा कोठे गोबिंदपुरे का जोड़ा चढ़ाई कर गया, वोद भी यो घटना जी जगदीप सिंह थली उन्होंने अपने पेज पर पाई है, मैं उतों डिटेल ली आ कि बेअंत कौर बाजबा नाँ की कुड़ी है जी खुडी कल पिंड की, दस दिया कि उन्हें उस लवप्रीत मुंडे विआह करवाया, सारा खर्चा 24 लख इन्होंने कर, लवप्रीत के फुफड़ ने ही आपकी रिश्तेदारी जो रिश्ता करवाया सीगा, 24 लख खर्च करके जो कुड़ी कनेडा गई तो कनेडा जाके वह किसी होर मुंडे नाल रहन लग गई, तो परिवार का कह लो भी तोड़ विछोड़ा कर लिया। इस चिंता में डिप्रैशन गोबिंदपुरे कोठे नेड़े धनौला ही परिवार उजड़ गया, उन्होंने पोता जिहड़ा लड़का दुनिया चो जा चुकिया। हुण असल दे विच जिहड़ा गुरु ग्रंथ साहिब सच्चे पातशाह ने सानू मत दित्ती सी ना, पातशाह ने कहा सी जिहड़े रिश्ते नाते आ खास तौर पर पति पत्नी का जिहड़ा रिश्ता यह बड़ा पवित्र है, इकला शरीरां दा मेल नहीं रूहां दा मेल आ। बाणी ने कहा सी एक जोत दोए मूर्ति धन पिर कहियां सोए, इस लैवल ते जाके जदों एक दूजे नूं समझदे आ, अंडरस्टैंडिंग सेम आ, फिर किते जाके पति पत्नी दा रिश्ता बनदा। ते जिहड़े गरजां दे आधार ते लोभ दे आधार ते रिश्ते जुड़दे आ, अजकल पति पत्नी लड़की नूं भी पता भी मेरे बैंड आ जिहड़े मेरे आए बैंड आ उहनूं अक्सैप्ट कीता जा रिहा, मेरे बैंड जिहड़े मेरे आइलट्स ते बैंड आए उहनां दी कीमत आ, तो लड़के वाले भी ज़्यादा होंगे भी अपने को 10-12 किले जमीन आ, भी चाहे गरीब घर की कुड़ी आ, बहुत के दिमाग से होंगे भी चल एक बार इन्हों का रिश्ता लेके आप बाहर लंघ जाने, वो तो बाद अपने मुंडे कुड़ियां होर बथेरियां तो कुड़ी मुंडे होर बथेरे, बहुत के दिमाग से गल्लां होंदियां ने। बाणी ने कहा ना फरीदा जा लभ तो ने कहा, लभ तो कूड़ा ने किचर झत लंघाई है छप्पर टुट्ट में, भी जेड़े रिश्ते नाते गरजा के आधार से लोभ करके जुड़ते सिरे नहीं चढ़ते। इसलिए लोभ त्याग के अज कनेडा दे मीडिया में भी चर्चावां हो रही ने, टाक शो हो रहे भी ये समस्या का हल की करिए, क्योंकि पूरी कम्यूनिटी की बेजती होंगी आ, अपने कौम की बेजती होंगी, पंजाब की बेजती होंगी जो एवें दे इत्थे घटनावां घटदियां ने। हुण लवप्रीत वाली घटना तो बाद वड्डे पद्धर ते आवाज़ उठ रही है कि जिहड़ियां लड़कियां ने अपने सहुरे घरां नाल एवें दा बिहेव किया, हुण देखो वह बेअंत कौर कुड़ी ने जिहदे नाल लावां लईआं सीगियां उह तां दुनिया चों जा चुकिया, तो जिहड़े लामा ले वाले लवप्रीत नूं छड्ड के एक होर मुंडे नाल रहण लगी वह मुंडा भी छड्ड के चला गया, हुण उहदे पल्ले दा कख नहीं ना रहे, इज्जत भी गई, इधरों सहुरा परिवार उधरों भी गई, पेके परिवार वालों भी गई। इसलिए मैं जिहड़ी बेनती करन जा रहा भी जिहड़े रिश्ते नाते जोड़ने आ आपां कोशिश करिए, पता साडे लोक भी लोभ चा के अन्ने हो जांदे आ। बाणी ने कहा सी लालच छोड़ो अंधे हो लालच दुख भारी, जरूरी नहीं हाँ कनेडा जाओ एक सोहणे तरीके नाल जाओ, जे किसी ने विदेशां जाना कोई माड़ी गल नहीं, पर सिर्फ दिमाग दे विच यही कीड़ा भर लेना, यही बैठ जाना भी यार कनेडा जावांगे तां ही बचांगे,
ਇੱਧਰ ਹਾਲਾਂਕਿ ਸਿਸਟਮ ਬਹੁਤ ਗੰਦਾ ਪਰ ਫਿਰ ਇੱਧਰ ਐਂ ਤਾਂ ਨਹੀਂ ਵੀ ਸਾਰੇ ਲੋਕ ਭੁੱਖੇ ਮਰਦੇ ਆ, ਸਾਨੂੰ ਲਾਲਚ ਤਿਆਗਣਾ ਪੈਣਾ। ਜਦੋਂ ਅਸੀਂ ਰਿਸ਼ਤਾ ਨਾਤਾ ਕਰਦੇ ਹਾਂ ਬੈਕਗ੍ਰਾਊਂਡ ਚੰਗੀ ਤਰ੍ਹਾਂ ਚੈੱਕ ਕਰੀਏ, ਜਦੋਂ ਅਸੀਂ ਆਮ ਆਪਣੇ ਧੀਆਂ ਪੁੱਤਾਂ ਦਾ ਰਿਸ਼ਤਾ ਕਰਦੇ ਹਾਂ, ਭੈਣ ਭਾਈ ਦਾ ਰਿਸ਼ਤਾ ਕਰਦੇ ਹਾਂ, ਸਾਰਾ ਕੁਝ ਫਰੋਲਦੇ ਅਸੀਂ, ਨਾਨਕੇ ਕਿੱਥੇ ਆ, ਦਾਦਕੇ ਕਿੱਥੇ ਆ, ਭੂਆ ਕਿੱਥੇ ਵਿਆਹੀ ਆ, ਫਲਾਨਿਆਂ ਦਾ ਕੀ ਨੇਚਰ ਆ, ਆਂਢ ਗੁਆਂਢ ਕਿਹੋ ਜਿਹਾ। ਪਰ ਇਮਾਨਦਾਰੀ ਨਾਲ ਸੋਚ ਕੇ ਦੱਸਿਓ, ਜਦੋਂ ਕੋਈ ਆਈਲੈਟਸ ਵਾਲੀ ਕੁੜੀ ਦਾ ਰਿਸ਼ਤਾ ਆਉਂਦਾ ਉਦੋਂ ਕਿੰਨਾ ਕੁ ਅਸੀਂ ਬੈਕਗ੍ਰਾਊਂਡ ਦੇਖਦੇ ਹਾਂ? ਉਹ ਤਾਂ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਵੀ ਨਹੀਂ ਦੱਸਦੇ, ਗੁਆਂਢੀਆਂ ਨੂੰ ਵੀ ਨਹੀਂ ਦੱਸਦੇ ਵੀ ਕਿਤੇ ਕੋਈ ਭਾਨੀ ਨਾ ਮਾਰਦੇ ਸਾਡੇ ਮੁੰਡੇ ਨੂੰ ਕੈਨੇਡਾ ਵਾਲੀ ਕੁੜੀ ਮਿਲਦੀ ਆ। ਉਹ ਫਿਰ ਜਦੋਂ ਚੁੱਪ ਚਪੀਤੇ ਰਿਸ਼ਤੇ ਹੁੰਦੇ ਆ, ਬੈਕਗ੍ਰਾਊਂਡ ਪਤਾ ਨਹੀਂ ਕੀਤਾ ਹੁੰਦਾ, ਕੁੜੀ ਬਾਰੇ ਨਹੀਂ ਪਤਾ ਕੀਤਾ ਹੁੰਦਾ, ਕੁੜੀ ਦੇ ਮਾਂ ਪਿਓ ਬਾਰੇ ਨਹੀਂ ਪਤਾ ਕੀਤਾ ਹੁੰਦਾ, ਚੁੱਪ ਚਾਪ ਰਿਸ਼ਤੇ ਜੁੜਦੇ ਆ, 20-25 ਲੱਖ ਗੜੱਪ ਦੇਣੇ ਕੁੜੀ ਦੇ ਅਕਾਊਂਟ 'ਚ ਪਾ ਦਿੰਦੇ ਆ, ਕੁੜੀ ਵੀਜ਼ਾ ਲੈ ਕੇ ਬਾਹਰ ਜਾ ਵੜਦੀ ਆ, ਕੇਰਾਂ ਤਾਂ 5-6 ਮਹੀਨੇ ਫੋਟੋਆਂ ਪਾਉਂਦੇ ਰਹਿੰਦੇ ਆ ਫੇਸਬੁੱਕਾਂ 'ਤੇ, ਵਟਸਐਪਾਂ 'ਤੇ ਵੀ ਅਸੀਂ ਵੀ ਚੱਲੇ ਕੈਨੇਡਾ, ਅਤੇ ਬਾਅਦ ਜਦੋਂ ਉੱਧਰੋਂ ਸਪੋਂਸਰ ਦੀ ਥਾਂ 'ਤੇ ਤਲਾਕ ਦੇ ਕਾਗਜ਼ ਆ ਜਾਂਦੇ ਆ, ਫਿਰ ਡਿਪਰੈਸ਼ਨ 'ਚ ਲੈ ਜਾਂਦੇ ਆ। ਇਸ ਲਈ ਸੱਚੇ ਪਾਤਸ਼ਾਹ ਨੇ ਕਿਹਾ ਵੀ ਗਿਆਨੀ ਹੋਏ ਸੋ ਚੇਤੰਨ ਹੋਏ, ਜੇ ਅਸੀਂ ਗਿਆਨਵਾਨ ਆ, ਰੌਸ਼ਨ ਦਿਮਾਗ ਹੋਈਏ, ਸਾਰੀ ਗੱਲ ਨੂੰ ਪਹਿਲਾਂ ਸੋਚੀਏ ਵਿਚਾਰੀਏ। ਵੈਸੇ ਹੁਣ ਤਾਂ ਡਾਇਰੈਕਟ ਸੌਦੇ ਹੋਣ ਲੱਗ ਗਏ ਵੈਸੇ, ਪਰ ਜਿਵੇਂ ਫਿਰ ਕੁੜੀਆਂ ਐਂ ਕਰਦੀਆਂ, ਇਹ 'ਚ ਮਾੜੀ ਗੱਲ ਵੀ ਨਹੀਂ ਕੋਈ, ਵੀ ਅੱਜ ਕੱਲ੍ਹ ਤਾਂ ਜੇ ਕੋਈ ਲੜਕੇ ਵਾਲਾ ਕਿਸੇ ਹੁੰਦੀ ਆ ਅੰਗੇਜਮੈਂਟ ਜਾਂ ਉਹਨਾਂ ਦਾ ਉਹਦਾ ਵਿਆਹ ਹੁੰਦਾ, ਉਹ ਪਹਿਲਾਂ ਕੁੜੀ ਵਾਲੇ ਤੋਂ 2 ਕਿੱਲੇ ਲਿਖਾ ਲੈਂਦਾ ਵੀ ਭਾਈ ਜੇ ਤੇਰੀ ਕੁੜੀ ਸਾਡੇ ਮੁੰਡੇ ਨੂੰ ਸੱਦ ਲੂਗੀ, ਬਾਹਰ ਪੱਕਾ ਹੋ ਜੂਗਾ ਸਾਡਾ ਮੁੰਡਾ, ਤਾਂ ਤੁਹਾਡੇ 2 ਕਿੱਲੇ ਮੋੜ ਦਾਂਗੇ, ਨਹੀਂ ਫਿਰ ਜਿਹੜਾ ਸਾਡਾ 20-25 ਲੱਖ ਲੱਗਿਆ ਵਾ ਉਹ ਸਾਡਾ ਵਾਪਸ ਆ ਜੂਗਾ, ਅਸੀਂ ਤੁਹਾਡੇ 2 ਕਿੱਲੇ ਵਾਲਾਂਗੇ ਅਤੇ ਤੁਹਾਡੀ ਕੁੜੀ ਸਾਡੇ ਖਰਚੇ 'ਤੇ ਬਾਹਰ ਚਲੇਗੀ। ਹੁਣ ਇਹੋ ਜਿਹੇ ਆਹ ਰਿਸ਼ਤੇ ਬਣ ਰਹੇ ਆ, ਇਹਦਾ ਭਵਿੱਖ ਕੀ ਹੋਊਗਾ ਇਹਦਾ ਤੁਸੀਂ ਅੰਦਾਜ਼ਾ ਲਾਓ। ਇੱਕ ਤਾਂ ਇਹ ਪੱਖ ਆ ਵੀ ਜਿਹੜੀਆਂ ਕੁੜੀਆਂ ਬਾਹਰ ਜਾ ਕੇ ਧੋਖਾ ਦੇ ਦਿੰਦੀਆਂ ਨੇ, ਉਹਨਾਂ ਦੇ ਖਿਲਾਫ਼ ਕਾਰਵਾਈ ਦੀ ਆਵਾਜ਼ ਉੱਠ ਰਹੀ ਆ, ਹੋਣੀ ਚਾਹੀਦੀ ਆ, ਉਹਨਾਂ ਖਿਲਾਫ਼ ਕਾਰਵਾਈ ਹੋਣੀ ਚਾਹੀਦੀ ਆ, ਇਹ ਮੰਗ ਜਾਇਜ਼ ਆ। ਅਗਲੀ ਗੱਲ, ਦੂਜੀ ਕਿਸਮ ਦੇ ਉਹ ਲੋਕ ਆ ਜਿਨ੍ਹਾਂ ਨੇ ਮਤਲਬ ਕਿ ਕੁੜੀਆਂ ਬਾਹਰ ਗਈਆਂ ਨੇ, ਵਿਆਹ ਕਰਵਾਇਆ ਅਤੇ ਘਰ ਵੱਲ ਨੂੰ ਸਪੋਂਸਰ ਵੀ ਭੇਜੀ। ਬਰਨਾਲੇ ਦੀ ਇੱਕ ਘਟਨਾ, ਉਹ ਲੜਕੀ ਵਾਲੇ ਪਰਿਵਾਰ ਵੀ ਮੇਰੇ ਨਾਲ ਉਹਨਾਂ ਨੇ ਰਾਬਤਾ ਕਾਇਮ ਕੀਤਾ ਅਤੇ ਲੜਕੇ ਵਾਲੇ ਨੂੰ, ਖੁਦ ਵਿਆਹ ਵਾਲੇ ਲੜਕੇ ਨੇ ਵੀ ਮੇਰੇ ਨਾਲ ਰਾਬਤਾ ਕਾਇਮ ਕੀਤਾ ਸੀ। ਉਹ 'ਚ ਕੀ ਸੀ ਵੀ ਲੜਕੀ ਦਾ ਵਿਆਹ ਹੋਏ ਨੂੰ 2.5 ਸਾਲ ਹੋ ਗਏ, ਉਹ 2.5 ਸਾਲਾਂ ਵਿੱਚ 2 ਵਾਰੀ ਆਪਦੇ ਸਹੁਰਾ ਪਰਿਵਾਰ ਕੋਲ ਆ ਕੇ ਰਹਿ ਕੇ ਵੀ ਗਈ ਆ, ਜਦੋਂ ਉਹਦੀ ਨਣਦ ਦਾ ਵਿਆਹ ਸੀ ਉਦੋਂ ਵੀ 6 ਮਹੀਨੇ ਲਾ ਕੇ ਗਈ ਆ, ਅਤੇ ਉਹ ਕੁੜੀ ਨੇ ਬਾਹਰੋਂ ਸਪੋਂਸਰ ਵੀ ਆਪਦੇ ਘਰ ਵਾਲੇ ਨੂੰ 2 ਵਾਰੀ ਕੀਤੀ, 2 ਵਾਰੀ ਸਪੋਂਸਰ ਕੀਤੀ, ਘਰ ਵਾਲੇ ਦੇ ਕਾਗਜ਼ਾਂ 'ਚ ਕਮੀ ਰਹਿਣ ਕਰਕੇ ਵੀਜ਼ਾ ਨਹੀਂ ਲੱਗਿਆ, ਰਿਫਿਊਜ਼ ਹੋ ਗਿਆ ਕੇਸ, ਰਿਜੈਕਟ ਹੋ ਗਈ ਫਾਈਲ। ਹੁਣ ਅੱਜ 2.5 ਸਾਲਾਂ ਬਾਅਦ ਉਹ ਲੜਕੇ ਵਾਲੇ ਲੜਕੀ ਵਾਲਿਆਂ ਨੂੰ ਡਿਸਟਰਬ ਕਰ ਰਹੇ ਆ, ਉਹਨਾਂ 'ਤੇ ਕੇਸ ਕਰ ਰਿਹਾ, ਕਹਿੰਦੇ ਸਾਡਾ 30 ਲੱਖ ਮੋੜੋ ਵੀ ਤੁਹਾਡੀ ਕੁੜੀ ਨੇ ਸਾਨੂੰ ਕੈਨੇਡਾ ਨਹੀਂ ਸੱਦਿਆ। ਉਹ ਕੁੜੀ ਅਤੇ ਕੁੜੀ ਦੇ ਬਾਪ ਦਾ ਉਹਨਾਂ ਨੇ ਮੇਰੇ ਨਾਲ ਗੱਲ ਹੋਈ, ਕਹਿੰਦੇ ਵੀ ਅਸੀਂ ਤਾਂ ਆਪਦੇ ਵੱਲੋਂ ਸਾਰੀ ਕੋਸ਼ਿਸ਼ ਕੀਤੀ, 2.5 ਸਾਲ ਹੋ ਗਏ ਸਾਡੀ ਕੁੜੀ ਨੂੰ ਵਿਆਹੀ ਨੂੰ, 2.5 ਸਾਲਾਂ ਦੇ ਵਿੱਚ 2 ਵਾਰੀ ਕੈਨੇਡਾ 'ਚੋਂ ਮੁੜ ਕੇ ਹੀ ਆਪਦੇ ਸਹੁਰਾ ਪਰਿਵਾਰ ਨੂੰ ਮਿਲ ਕੇ ਗਈ ਆ, ਰਹਿ ਕੇ ਗਈ ਆ ਇੱਥੇ, 2 ਵਾਰੀ ਸਪੋਂਸਰ ਵੀ ਕਰੀ ਆ, ਕਾਗਜ਼ੀ ਕਾਰਵਾਈ ਦੇ ਵਿੱਚ ਢਿੱਲਾ ਪਤੀ ਵੱਲੋਂ ਰਹੀ ਆ, ਲੜਕੇ ਵਾਲੇ ਪਰਿਵਾਰ ਵੱਲੋਂ ਰਹੀ ਆ। ਹੁਣ ਉਹਨਾਂ 'ਤੇ ਐਲੀਗੇਸ਼ਨ ਲਾ ਰਹੇ ਆ ਵੀ ਸਾਡਾ ਪੈਸਾ ਮੋੜੋ। ਹੁਣ ਆਹ ਤਾਂ ਬਹੁਤ ਗਲਤ ਗੱਲ ਨਾ ਵੀ 2.5 ਸਾਲ ਕਿਸੇ ਦੀ ਧੀ ਤੁਹਾਡੇ ਘਰੇ ਤੁਹਾਡੀ ਨੂੰਹ ਬਣ ਕੇ ਤੁਹਾਡੀ ਪਤਨੀ ਬਣ ਕੇ ਰਹੀ ਆ, ਉਹ ਉਹਨੇ ਆਪਦਾ ਸਾਰਾ ਕੁਝ ਤੁਹਾਡੇ ਪਰਿਵਾਰ ਨੂੰ ਸੌਂਪਿਆ ਹੋਇਆ, ਅਤੇ ਅੱਜ ਤੁਸੀਂ ਉਹਨੂੰ ਕਹਿ ਰਹੇ ਵੀ ਸਾਨੂੰ 30 ਲੱਖ ਮੋੜੋ। ਹੋ ਇਹੋ ਜਿਹੇ ਵੀ ਜਿਨ੍ਹਾਂ ਨੂੰ ਸਪੋਂਸਰਾਂ ਕੀਤੀਆਂ ਨੇ ਬਾਹਰ ਗਈਆਂ ਕੁੜੀਆਂ ਨੇ, ਅਤੇ ਲੜਕੇ ਵਾਲੇ ਵੈਸੇ ਕੋਈ ਵੀਜ਼ਾ ਨਹੀਂ ਲੱਗਿਆ, ਕਾਗਜ਼ਾਂ 'ਚ ਕਮੀ ਰਹਿ ਗਈ, ਉਹ ਲੜਕੇ ਵਾਲੇ ਵੀ ਮਤਲਬ ਕੁੜੀ ਵਾਲੇ ਪਰਿਵਾਰਾਂ ਨੂੰ ਨਜਾਇਜ਼ ਤੰਗ ਕਰੇ ਵੀ ਸਾਡਾ 30 ਲੱਖ ਮੋੜੋ ਜਾਂ ਸਾਨੂੰ ਉਹ ਮੋੜੋ, ਫਿਰ ਇਹ ਗੱਲਾਂ ਵੀ ਗਲਤ ਨੇ। ਇਸ ਲਈ ਇਹ ਨਾ ਕਰੀਏ ਵੀ ਜਿਹੜਾ ਜਾਇਜ਼ ਤਰੀਕਾ ਸਹੀ ਤਰੀਕਾ ਅਪਣਾਈਏ, ਧਿਆਨ ਨਾਲ ਜਦੋਂ ਅਸੀਂ ਰਿਸ਼ਤੇ ਨਾਤੇ ਜੋੜਦੇ ਤਾਂ ਨਹੀਂ ਆਹ ਜਲੂਸ ਨਾ ਕੱਢੋ, ਬੜੀ ਬੇਇੱਜ਼ਤੀ ਹੋ ਰਹੀ ਆ। ਅਸਲ ਦੇ ਵਿੱਚ ਸਾਡਾ ਜਿਹੜਾ ਸਾਰਾ ਢਾਂਚਾ ਲੋਭ 'ਤੇ ਟਿਕ ਗਿਆ, ਸਿਰਫ ਕੈਨੇਡਾ ਨਾ ਦਿਮਾਗ 'ਚ ਰੱਖੀਏ, ਪਤੀ ਪਤਨੀ ਦਾ ਰਿਸ਼ਤਾ ਬੜਾ ਪਵਿੱਤਰ ਹੁੰਦਾ, ਇਸ ਰਿਸ਼ਤੇ ਨਾਤੇ ਨੂੰ ਇਮਾਨਦਾਰੀ ਨਾਲ ਨਿਭਾਈਏ, ਧਿਆਨ ਰੱਖੀਏ। ਜਿਹੜੇ ਹਾਲੇ ਵੀ ਹੁਣ ਮਤਲਬ ਐਵੇਂ ਨਾ, ਕਈਆਂ ਦਾ ਅਸਲ ਪਰਦੇ ਚੱਕੇ ਗਏ, ਕਈਆਂ ਦੀ ਢੱਕੀ ਰਿੱਝੀ ਜਾਂਦੀ ਆ, ਸੋ ਬੇਨਤੀ ਆ ਜਿਨ੍ਹਾਂ ਨੇ ਹੋਰ ਵੀ ਅੱਗੇ ਰਿਸ਼ਤੇ ਨਾਤੇ ਕਰਨੇ ਆ ਨਾ, ਆਈਲੈਟਸ ਵਾਲੀਆਂ ਕੁੜੀਆਂ ਦੇ ਰਿਸ਼ਤੇ ਲੈਣੇ ਆ ਜਾਂ ਕੋਈ ਹੋਰ, ਇਹ ਸਾਰੀ ਜਾਂਚ ਪੜਤਾਲ ਕਰਕੇ ਚੰਗੀ ਤਰ੍ਹਾਂ ਆ, ਜੇ ਬਾਕੀ ਜੇ ਸੌਦਾ ਕਰਨ ਲੱਗੇ ਹੋ ਫਿਰ ਸੌਦੇਬਾਜ਼ੀ ਕਰਨੀ ਹੈ, ਸਮਾਰ ਕੇ ਸੌਦੇਬਾਜ਼ੀ ਕਰੋ ਤਾਂ ਜੋ ਰੋਣਾ ਨਾ ਪਵੇ। ਫਿਰ ਅਗਲੇ ਤੋਂ 2 ਕਿੱਲੇ ਲਿਖਾਉਣ ਵਾਲੀ ਜਿਹੜੀ ਪ੍ਰਥਾ ਚੱਲੀ ਆ, ਕਾਫੀ ਪਿੰਡਾਂ ਦੇ ਵਿੱਚ ਇਹ ਹੋਇਆ, ਲੜਕੀ ਵਾਲਾ ਤੋਂ 2 ਕਿੱਲੇ ਲਿਖਾਉਂਦੇ ਆ, ਭਾਈ 2 ਕਿੱਲੇ ਲਿਖ ਸਾਡੇ ਨਾ, ਅਤੇ ਜੇ ਸਾਡੀ ਕੁੜੀ ਸਾਨੂੰ ਬਾਹਰ ਸੱਦ ਲੂ ਤਾਂ ਠੀਕ ਆ, ਨਹੀਂ ਸਹੀ 2 ਕਿੱਲੇ ਵਿੱਚ। ਇਹਦਾ ਪਰ ਆਹ ਤਰੀਕਾ ਬਾਅਦ ਦੇ ਵਿੱਚ ਅਦਾਲਤਾਂ 'ਚ, ਥਾਣਿਆਂ 'ਚ ਧੱਕੇ ਖਾਣ ਨਾਲੋਂ, ਮੀਡੀਆ ਦੇ ਵਿੱਚ ਬੇਇੱਜ਼ਤੀ ਕਰਾਉਣ ਨਾਲੋਂ ਆਹ ਤਰੀਕਾ ਠੀਕ ਆ, ਵੀ ਸੌਦੀਬਾਜ਼ੀ ਕਰਨ ਲੱਗੇ ਫਿਰ ਨੱਚਣ ਲੱਗੇ ਘੁੰਡ ਕਾਹਦਾ। ਅਤੇ ਇਹਦਾ ਹੱਲ ਇਹੀ ਆ, ਅਸੀਂ ਗੁਰੂ ਪਾਤਸ਼ਾਹ ਮਹਾਰਾਜ ਤੋਂ ਸੇਧ ਲੈ ਕੇ ਇਮਾਨਦਾਰੀ ਨਾਲ, ਅਸਲ ਦੇ ਵਿੱਚ ਰਿਸ਼ਤੇ ਨਾਤੇ ਜਦੋਂ ਗਰਜਾਂ ਲੋਭ ਦੇ ਆਧਾਰ 'ਤੇ ਜੁੜਦੇ ਆ ਤਾਂ ਕੋਈ ਹੱਲ ਨਹੀਂ ਨਿਕਲਦਾ, ਸੋ ਦਾਤਾ ਰਹਿਮਤ ਕਰੇ ਅਸੀਂ ਸਿਆਣੇ ਹੋਈਏ, ਸਾਡੇ ਬੱਚਿਆਂ ਦਾ ਭਵਿੱਖ, ਸਾਡਾ ਭਵਿੱਖ ਜੁੜਿਆ ਹੋਇਆ ਇਹਨਾਂ ਗੱਲਾਂ ਨੂੰ, ਉਹਨਾਂ ਪਰਿਵਾਰਾਂ ਦੇ ਮਨਾਂ 'ਤੇ ਕੀ ਹਾਲਾਤ ਉਹਨਾਂ ਦੇ ਹੋਣਗੇ ਜਿਨ੍ਹਾਂ ਦੇ ਬੱਚੇ ਇੱਦਾਂ ਚੜ੍ਹਾਈ ਕਰ ਗਏ, ਜਾਂ ਜਿਨ੍ਹਾਂ ਦੀਆਂ ਨੂੰਹਾਂ ਨੇ ਜਾ ਕੇ ਉੱਧਰ ਮਤਲਬ ਸਪੋਂਸਰ ਭੇਜਣ ਦੀ ਥਾਂ 'ਤੇ ਤਲਾਕ ਭੇਜਤਾ, ਅਤੇ ਬੜੀ ਸਮਾਜ ਵਿੱਚ ਵੀ ਬੇਇੱਜ਼ਤੀ ਹੁੰਦੀ ਹੈ ਅਤੇ ਮਾਨਸਿਕ ਤੌਰ 'ਤੇ ਵੀ ਬੰਦਾ ਟੁੱਟ ਜਾਂਦਾ।
उधर जाके जिहदे नाल इधर मंगनी करा के गई सू जवाब भेजता भी मैं तेरा विआह नहीं करवाउंदी पैसे लै ला आपके किस्तां च लै ली पैसे। वह फिर धी ने तो उधर बैठी ने ऐ जवाब देता प्यो धी के प्यो नूं इधर जवाब देही हुंदी आ। इसलिए आपके मापिया बारे सोचो इदां दा असीं जिहड़ा इह खलारा ना पाईए। सारे सुचेत होकर रिश्ते नाते जो करते हो सुचेत होकर गुरु तो सीध लैके लोभ लालच तो उपर उठ के आपां इन्हां नात्यां नूं जोड़ के दाता रहमत करे सानू मत आवे। वाहिगुरू जी का खालसा वाहिगुरू जी की फतेह।